पंजाब गवर्नमेंट एक बहुत बड़ा इनिशिएटिव लिया भगवंत मान जी दे दी रहनुमाई हेठ जो फैसला लिया उन्हें कवर कर दे तुसी सारे मीडिया के साथियों पहुंचे तो धन्यवाद है स्वागत है मेरे नाल साडे बहुत ही सत्कारयोग MLA साहब डॉक्टर बलबीर सिंह जी साहब कुलवंत सिंह जी कोहली साहब साडे पार्टी के सारे सत्कारयोग साथी सारे ऑफिसर साहबान वो भी सारे मौजूद ने साथियों अज की फेरी का जो मकसद है वह जो तुम पिछले दिनों के शायद मीडिया में देखा होगा कि भगवंत मान जी की सरकार जिस दिन की बनी है ओवरऑल डिवेलपमेंट सर्वपक्षी विकास के एजेंडे के उपर चली हुई है और मैं समझदा कि सर्वपक्षी विकास है जिहड़ा वह विदाउट प्लैंड अर्बन डिवेलपमेंट वह पॉसीबल नहीं है वह संभव नहीं है दुनिया भर के माइग्रेशन है जिहड़ी वो पिंडां तो कस्बे कस्बे तो वड्डे शहरों के वड्डे शहरों तो फिर होर वड्डे ते शहरां और मैट्रोपोलिटन दे विच वो हो रही है पर अनफॉर्चुनेटली अपने पंजाब दे विच लंबे समय तो यह डिपार्टमेंट जिहड़ा साडा हाउसिंग एंड अर्बन डिवेलपमेंट डिपार्टमेंट है जिहड़ा बने नूं तो बहुत देर होगी पर समय समय दी सरकारां और समय समय दे लीडर्स ने इस महकमे नूं प्रफुल्लित करन दी बजाए या इस महकमे दे नूं प्रमोट करन दी बजाए खुद आप डिवेलपर्स ने जिहड़े समय समय दे लीडर वो बनते रहे जिहदी वजह करके मैं समझदा कि अज वड्डे पद्धर दे उपर जिहड़े इहदे च डिवेलपमेंट दे और इहदी स्ट्रीमलाइनिंग दा जिहड़ा स्कोप वो अज पंजाब दे विच हैगा इसे चीज़ नूं मद्देनजर रख के इसे चीज़ दी नूं समझदे होए भगवंत मान जी ने जिस दिन का मैनू यह महकमा संभाया मिनिस्टर बना के उस दिन तो ही साड़ियाँ प्लैनस बन रहे थे उस दिन तो ही डिपार्टमेंट के इंटरनल मीटिंग जिहड़ियां वह चल रही थी चंडीगढ़ लैवल के उपर ते अज लोगों की पल्स नूं समझण दे लई अज पंजाब की पहले फेरी है जिहड़ी वह पहले दिन पटियाला डिवेलपमेंट अथॉरिटी तो शुरू की है जिस दे तहत असी जो डिपार्टमेंट की इंटरनल फंक्शनिंग है वो बारे भी सारी जांच पड़ताल है जी की जाएगी हूँ तक बस सफर उन्हों का कहो जहा रहा डिपार्टमेंट का पटियाला डिवेलपमेंट अथॉरिटी का की कुछ होर किया जा सकता सी आने वाले समय के होर कुछ किया की कुछ जाएगा ये बारे उस तो बाद जिहड़ियां RWAs ने रेजिडेंट वेलफेयर एसोसीएशन ने जिहड़ियां सोसाइटीज बनिया हुई ने एंड कंज्यूमर्स ने जिहड़े उन्हां दे की मुद्दे ने की मसले ने ते किस तरीके दे नाल उन्हां दी जिंदगी नूं उन्हां दी रहायश नूं होर खुशगवार ते वधिया बनाया जा सकदा है और इस तों अलावा जिहड़े डिवेलपर्स और कॉलोनाइजर्स ने उन्हां दे नाल मीटिंग होनी है तां क्योंकि उन्हां दीआं भी जो मुश्किलां डिपार्टमेंट ताईं सरकार ताईं जो हुण तक आउंदियां रहियां जे उन्हां दी भी कोई खज्जल खुआरी हुई है या आम लोगों की भी खज्जल खुआरी हुई है ये सारे प्रोसैस न समझण दे लई उन्हां नाल डिस्कस करन दे लई क्योंकि जिथे प्रॉब्लम हुंदी है उत्थे ही उहदा सब तो वधिया सल्यूशन भी उत्थों ही निकल के आउंदा है सो आफ्टर कंप्लीटिंग ऑल प्रीलिमिनरी मीटिंग्स एट चंडीगढ़ पंजाब दा दौरा अज शुरू कीता है ते इस कॉन्टेक्स्ट दे विच अज सारयां नूं असीं इनवाइट कीता है और जिहड़ी इंटरनल मीटिंग तो बाद खुला सद्दा है सारे लोगों नूं कि जिन्हां नूं चाहे आपके डिवेलपर तो कॉलोनाइजर तो ते चाहे डिपार्टमेंट तो गवर्नमेंट तो सरकार तो किसी तरीके की कोई मुश्किल आती है वो तुसी सरकार दे साडे ध्यान दे विच लैके आओ मान साहब दी हदायतों मुताबक उन्हां नूं पहल दे आधार दे उपर हल करके देना वो पंजाब सरकार दी वह मेरी जाती तौर पर वो साडे महकमे हाउसिंग एंड अर्बन डिवेलपमेंट की जिम्मेवारी होगी पर ਉਹਦੀ ਤਰਜੀਹ ਆ ਉਹ ਨਿਸ਼ਾਨੇ ਲਾ ਰਹੀ ਹੈ ਕਿ ਜਿਹੜੇ ਸੁਵਿਧਾ ਸੇਵਾ ਕੇਂਦਰ ਸੀ ਉਹਨਾਂ ਮੁਹੱਲਾ ਕਲੀਨਿਕ ਬਣਾ ਦਿੱਤੇ ਗਏ ਉਹ ਉਸ ਤੋਂ ਕਿਸ ਤਰ੍ਹਾਂ ਵੇਖਦੇ ਕਿ ਪਹਿਲਾਂ ਹੀ ਆਲਰੇਡੀ ਪੰਜਾਬ ਦੇ ਵਿੱਚ ਜਿਹੜਾ ਢਾਂਚਾ ਪਿੰਡਾਂ ਵਿੱਚ ਡਿਸਪੈਂਸਰੀਆਂ ਹੈਗੀਆਂ ਮੁਹੱਲਿਆਂ ਦੇ ਵਿੱਚ ਡਿਸਪੈਂਸਰੀਆਂ ਹੈਗੀਆਂ ਉਹਨਾਂ ਨੂੰ ਕਿਸ ਤਰ੍ਹਾਂ ਡਿਵੈਲਪ ਕਰੋਗੇ ਜੇ ਤੁਸੀਂ ਇਸ ਤਰ੍ਹਾਂ ਦੇ ਸੇਵਾ ਕੇਂਦਰ ਨੂੰ ਦੇ ਰਹੇ ਸੀ ਦੇਖੋ ਇਸ ਤਰ੍ਹਾਂ ਅਮੈਂਡਮੈਂਟ ਕਰਨੇ ਕੀ ਜਿਹੜੇ ਮੁਹੱਲਾ ਕਲੀਨਿਕ ਕੰਮ ਕਰਨਗੇ ਉਹਨਾਂ ਨੂੰ ਤਨਖਾਹਾਂ ਮਿਲਣਗੀਆਂ ਜਾਂ ਕੋਈ ਪਰਚੀ ਦੇ ਹਿਸਾਬ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਉੱਥੇ ਬੈਠਣਗੇ ਉਹਨਾਂ ਨੂੰ ਪੇ ਮਿਲੂਗੀ ਉਸ ਹਿਸਾਬ ਨਾਲ ਹਾਂਜੀ ਪੇਸ਼ਨ ਦੇ ਹਿਸਾਬ ਨਾਲ ਦੇਖੋ ਇਸ ਤਰ੍ਹਾਂ ਹੈ ਕਿ ਵੈਸੇ ਮੈਂ ਡਿਵੈਲਪਮੈਂਟ ਸ਼ਹਿਰਾਂ ਦੀ ਅਰਬਨ ਡਿਵੈਲਪਮੈਂਟ ਦੀ ਗੱਲ ਕਰ ਰਹੇ ਤੁਸੀਂ ਹੈਲਥ ਵਾਲੇ ਪਾਸੇ ਲੈ ਕੇ ਚੱਲੋ ਤਾਂ ਉਹ ਸੋ ਮੈਂ ਕਹਿੰਦਾ ਜਵਾਬ ਉਹ ਜਵਾਬ ਦਿੰਦਾ ਇਸ ਤਰ੍ਹਾਂ ਇਸ ਤਰ੍ਹਾਂ ਕਿ ਚੌਹਟ ਕੋਨੀ ਸੀਗੀ ਸਰ ਇੱਕ ਮਿੰਟ ਪਹਿਲੇ ਕੀ ਸਾਜ ਨੇ ਮਰਜ਼ੀ ਕਰ ਲਿਓ ਮੈਂ ਇੱਥੇ ਹਾਂ ਕਿਤੇ ਨਹੀਂ ਜਾਂਦਾ ਤੁਸੀਂ ਐਕਸਪ
ਐਕਸਪਰਟ ਹੋ ਨਾ ਹਰ ਚੀਜ਼ ਚ ਤਾਂ ਨਹੀਂ ਐਕਸਪਰਟ ਨਹੀਂ ਹੈਗੇ ਜੀ ਮੈਂ ਚਲੋ ਆਪਾਂ ਡਾਇਵਰਟ ਨਾ ਹੋਈਏ ਜੀ ਦੇਖੋ ਇਸ ਤਰ੍ਹਾਂ ਕਿ ਤੁਸੀਂ ਕਿਹੜੇ ਵਿਰੋਧੀਆਂ ਦੀ ਗੱਲ ਕਰ ਰਹੇ ਹੋ ਸਿਆਸੀ ਪਾਰਟੀਆਂ ਦੇ ਲੋਕ ਸਵਾਲ ਕਰ ਰਹੇ ਨੇ ਜਿਨ੍ਹਾਂ ਨੇ 2200 ਸੇਵਾ ਕੇਂਦਰਾਂ ਦੇ ਵਿੱਚੋਂ ਇਕੱਲੇ 510 ਰੱਖੇ ਸੀਗੇ ਤੇ 1750 ਬਿਲਡਿੰਗਾਂ ਸੀਗੀਆਂ ਜਿਹੜੀਆਂ ਉਹ ਡਿਫੰਕਟ ਪਈਆਂ ਸੀਗੀਆਂ ਪਿਛਲੇ 4.5 ਸਾਲਾਂ ਦੀਆਂ ਤੁਹਾਡੇ ਧਿਆਨ ਦੇ ਵਿੱਚ ਹੋਏਗਾ ਮੈਂ ਉਦੋਂ ਵੀ ਇਹ ਮਸਲਾ ਵਿਧਾਨ ਸਭਾ ਦੇ ਵਿੱਚ ਚੱਕਿਆ ਸੀਗਾ ਹੁਣ ਉਹ ਬਿਲਡਿੰਗਾਂ ਜਿਹੜੀਆਂ ਲੋਕਾਂ ਦੇ ਪੈਸੇ ਨਾਲ ਪਿਛਲੀ ਤੋਂ ਪਿਛਲੀ ਸਰਕਾਰ ਨੇ ਬਣਾ ਦਿੱਤੀਆਂ ਤੇ ਹੁਣ ਉਹ ਨਸ਼ਿਆਂ ਦਾ ਨਸ਼ੇੜੀਆਂ ਦਾ ਅੱਡਾ ਬਣ ਚੁੱਕੀਆਂ ਸੀਗੀਆਂ ਬਿਲਡਿੰਗਾਂ ਉਹਦੀ ਬਰਬਾਦੀ ਹੋ ਰਹੀ ਸੀ ਉਹ ਢਹਿ ਢੇਰੀ ਹੋ ਰਹੀਆਂ ਸੀਗੀਆਂ ਜੇ ਉਹਨਾਂ ਨੂੰ ਲੋਕਾਂ ਨੂੰ ਪ੍ਰਾਇਮਰੀ ਹੈਲਥ ਕੇਅਰ ਦੇਣ ਦੇ ਲਈ ਜੇ ਉਹਨਾਂ ਨੂੰ ਮੁਹੱਲਾ ਕਲੀਨਿਕ ਦੇ ਵਿੱਚ ਡਿਵੈਲਪ ਕੀਤਾ ਜਾ ਰਿਹਾ ਤੇ ਵਿਰੋਧੀਆਂ ਨੂੰ ਤਕਲੀਫ ਕਿਉਂ ਹੋ ਰਹੀ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਵੀ ਵੈਲਫੇਅਰ ਸਟੇਟ ਦੇ ਵਿੱਚ ਵਰਲਡ ਓਵਰ ਦੁਨੀਆ ਭਰ ਦੇ ਵਿੱਚ ਹੈਲਥ ਔਰ ਐਜੂਕੇਸ਼ਨ ਹੈ ਜਿਹੜਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦਾ ਦੇਣਾ ਔਰ ਹੁੰਦਾ ਵੀ ਇਹ ਐਟ ਦ ਡੋਰ ਸਟੈਪ ਆਫ ਪੀਪਲ ਹੈ ਲੋਕਾਂ ਦੇ ਘਰ ਦੇ ਬਾਹਰ ਮੀਨਸ ਵੀ 2-3-4 ਕਿਲੋਮੀਟਰ ਦੇ ਅੰਦਰ ਅੰਦਰ ਲੋਕਾਂ ਨੂੰ ਜਦੋਂ ਤੱਕ ਹੈਲਥ ਔਰ ਐਜੂਕੇਸ਼ਨ ਚੰਗੀ ਨਹੀਂ ਮਿਲੂਗੀ ਉਦੋਂ ਤੱਕ ਸਮਾਜ ਦੀ ਸਿਰਜਣਾ ਸੰਭਵ ਨਹੀਂ ਹੈਗੀ ਸੋ ਇਸ ਕਰਕੇ ਇਹ ਇੱਕ ਲੈਂਡਮਾਰਕ ਇਨੀਸ਼ੀਏਟਿਵ ਹੈ ਅੱਜ ਤੁਸੀਂ ਵਿਰੋਧੀਆਂ ਦੇ ਕਹੇ ਕਰਕੇ ਤੁਸੀਂ ਅੱਜ ਸਵਾਲ ਮੈਨੂੰ ਭਾਈ ਸਾਹਿਬ ਕਰ ਰਹੇ ਹੋ ਸਾਡਾ ਜਵਾਬ ਦੇਣਾ ਫਰਜ਼ ਹੈ ਪਰ ਆਉਣ ਵਾਲੇ 4 ਸਾਲਾਂ ਬਾਅਦ ਤੁਸੀਂ ਆਪ ਇਸ ਗੱਲ ਦੀ ਤਾਰੀਫ ਕਰੋਗੇ ਕਿ ਜੋ ਬਣਦੇ ਸਰ ਭਗਵੰਤ ਮਾਨ ਜੀ ਦੀ ਸਰਕਾਰ ਨੇ ਫੈਸਲਾ ਲਿਆ ਸੀਗਾ ਹੈਲਥ ਔਰ ਐਜੂਕੇਸ਼ਨ ਡੋਰ ਸਟੈਪ ਤੇ ਦੇਣ ਦਾ ਉਹ ਇੱਕ ਬੇਮਿਸਾਲ ਫੈਸਲਾ ਸੀਗਾ ਔਰ ਤੁਸੀਂ ਕਲੋਨੀਆਂ ਦੀ ਗੱਲ ਕੀਤੀ ਹੈ ਸ਼ਹਿਰਾਂ ਦੇ ਵਿੱਚ ਇਦਾਂ ਦਾ ਹਾਲਾਤ ਹੈ ਕਿ ਪਿੰਡਾਂ ਨਾਲ ਵੀ ਘੱਟ ਪਲਾਨਿੰਗ ਹੈ ਵੀ ਜਿੱਥੇ ਕੋਈ ਮਰਜ਼ੀ ਪਾ ਲੈਂਦਾ ਕਲੋਨੀਆਂ ਜਾਂ ਆਪਣੇ ਤਰੀਕੇ ਨਾਲ ਉਹਨੂੰ ਸੋਚਦੇ ਨੇ ਇੱਕ ਸ਼ਹਿਰ ਦੀ ਵੱਡੀ ਸਮੱਸਿਆ ਸਾਰੇ ਸ਼ਹਿਰਾਂ ਦੇ ਵਿੱਚ ਨਿਕਾਸੀ ਦਾ ਤੁਸੀਂ ਦੇਖਿਆ ਕਿ ਹੁਣ ਕੀ ਹਾਲਾਤ ਰਹੇ ਮਤਲਬ ਇਹ ਪਲਾਨ ਜਿਹੜਾ ਨਹੀਂ ਸੀ ਮਰਜ਼ੀ ਦਾ ਸਿਸਟਮ ਸੀਗਾ ਉਹਨੂੰ ਤੁਸੀਂ ਕਿਵੇਂ ਹੁਣ ਤੱਕ ਸੋਚਦੇ ਹੋ ਵੀ ਉੱਥੇ ਤੁਸੀਂ ਕਿਸ ਤਰ੍ਹਾਂ ਦੀ ਰੋਕਾਂ ਲਾਣੀਆਂ ਨੇ ਸੈਕੰਡ ਸਵਾਲ ਸਾਡਾ ਵੀ ਸਾਰੇ ਪੱਤਰਕਾਰ ਬੈਠੇ ਨੇ ਤੁਸੀਂ ਸਾਡੇ ਮੰਤਰੀ ਹੋ ਸਾਡੇ ਲਈ ਵੀ ਕੀ ਕਰੋਗੇ ਸੁਧਾਰਨ ਦੇ ਲਈ ਹੀ ਸਰਕਾਰ ਪਹਿਲੇ ਦਿਨ ਤੋਂ ਲੱਗੀ ਹੋਈ ਹੈ ਇਹਨਾਂ ਨੂੰ ਸੁਧਾਰਨ ਦੇ ਲਈ ਹੀ ਮੈਂ ਅੱਜ ਆਪ ਇੱਥੇ ਚੱਲ ਕੇ ਆਇਆ ਤਾਂ ਕਿ ਲੋਕਾਂ ਤੋਂ ਜਦੋਂ ਤੱਕ ਪ੍ਰੋਬਲਮ ਫਾਰ ਦਾ ਹਾਰਸ ਮਾਊਥ ਨਹੀਂ ਪਤਾ ਲੱਗੂਗੀ ਉਦੋਂ ਤੱਕ ਉਹਦਾ ਸੋਲਿਊਸ਼ਨ ਨਹੀਂ ਨਿਕਲਣਾ ਹੈਗਾ ਇਹ ਸਾਰੇ ਕੰਟੈਕਸਟ ਦੇ ਵਿੱਚ ਅੱਜ ਤੋਂ 4 ਦਿਨ ਪਹਿਲਾਂ ਵੀ ਮੇਰੀ ਹੈਲਥ ਮਿਨਿਸਟਰ ਲੋਕਲ ਗਵਰਨਮੈਂਟ ਮਿਨਿਸਟਰ ਇੰਦਰਬੀਰ ਸਿੰਘ ਨਿੱਜਰ ਸਾਹਿਬ ਦੀ ਔਰ ਸਾਡੇ ਦੋਨੋਂ ਸੈਕਟਰੀ ਦੀ ਉਹ ਮੀਟਿੰਗ ਹੋਈ ਸੀਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੁਸੀਂ ਡਰਾਸਟਿਕ ਚੇਂਜਸ ਨੇ ਜਿਹੜੀਆਂ ਉਹ ਚਾਹੇ ਗਵਰਨਮੈਂਟ ਲੈਵਲ ਦੇ ਉੱਪਰ ਹੋਵੇ ਤੇ ਚਾਹੇ ਗਰਾਊਂਡ ਲੈਵਲ ਦੇ ਉੱਪਰ ਹੋਵੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਨੰਬਰ 1 ਨੰਬਰ 2 ਤੁਸੀਂ ਮੀਡੀਆ ਦੀ ਗੱਲ ਕੀਤੀ ਮੀਡੀਆ ਚੌਥਾ ਪਿੱਲਰ ਹੈ ਡੈਮੋਕਰੇਸੀ ਦਾ ਮੀਡੀਆ ਤੋਂ ਬਿਨਾਂ ਡੈਮੋਕਰੇਸੀ ਔਰ ਸਮਾਜ ਸਰਕਾਰ ਸੰਭਵ ਨਹੀਂ ਹੈਗੀ ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਤੁਹਾਡੇ ਵੀ ਜਿਹੜੇ ਕੋਈ ਇਸ਼ੂਜ਼ ਹੈਗੇ ਉਹਦੇ ਬਾਰੇ ਵੀ ਲਗਾਤਾਰ ਕੰਟੀਨਿਊਸ ਮੀਟਿੰਗ ਜਿਹੜੀਆਂ ਚੱਲ ਰਹੀਆਂ ਨੇ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਨੂੰ ਬੜੀ ਟਰਾਂਸਪੇਰੈਂਟ ਅਕਾਊਂਟੇਬਲ ਰਿਪੋਰਟਿੰਗ ਹੈ ਜਿਹੜੀ ਉਹ ਦਈਏ ਤੁਹਾਡੇ ਵੀ ਜਿਹੜੇ ਕੁਛ ਇਸ਼ੂਜ਼ ਆ ਜੋ ਵੀ ਹੈਗੇ ਚੰਡੀਗੜ੍ਹ ਵੀ ਕਈ ਮੀਟਿੰਗਾਂ ਹੋਈਆਂ ਨੇ ਉਹ ਤੁਸੀਂ ਸਾਡੇ ਧਿਆਨ ਦੇ ਵਿੱਚ ਲੈ ਕੇ ਆਓ ਜੋ ਵੀ ਜਾਇਜ਼ ਸਹੀ ਔਰ ਡੈਮੋਕਰੇਸੀ ਨੂੰ ਔਰ ਤੁਹਾਡੀ ਪੱਤਰਕਾਰਤਾ ਨੂੰ ਸਟਰੈਂਥਨ ਮਜ਼ਬੂਤ ਕਰਨ ਵਾਲੇ ਕੰਮ ਹੋਣਗੇ ਮਸਲੇ ਹੋਣਗੇ ਮੀਟਿੰਗ ਤੁਸੀਂ ਰੱਖੀ ਅੱਗੇ ਜਿੱਦਾਂ ਤੁਸੀਂ ਬਾਕੀ ਸਾਰੇ ਜਨਤਾ ਨੂੰ ਪੁੱਛਦੇ ਹੋ ਕਿ ਤੁਹਾਨੂੰ ਕੀ ਚਾਹੀਦਾ ਇਦਾਂ ਦੀ ਦੇਖੋ ਇਸ ਤਰ੍ਹਾਂ ਹੈ ਕਿ ਇਹਦੇ ਬਾਰੇ ਜਿਹੜੀ ਆਫ ਐਂਡ ਆਨ ਜਰਨਲਿਸਟ ਜਿਹੜੇ ਉਹ ਸਾਰੇ ਚੰਡੀਗੜ੍ਹ ਆ ਕੇ ਮੇਰੇ ਕੋਲ ਮਿਲੀ ਆ ਰਹੇ ਕੋਈ ਜ਼ਿਆਦਾ ਉੱਥੇ ਬੇਸ ਨੇ ਚੰਡੀਗੜ੍ਹ ਵਾਲੀ ਤੇ ਪੰਜਾਬ ਦੇ ਹੋਰ ਸ਼ਹਿਰਾਂ ਦੀ ਬਿਲਕੁਲ ਡਿਫਰੈਂਟ ਹੈ ਪੱਤਰਕਾਰਾਂ ਦੀ ਭਾਈ ਸਾਹਿਬ ਮੇਰੀ ਸੁਣ ਤਾਂ ਲਓ ਮੈਂ ਜਿੱਦ ਦਾ ਮੰਤਰੀ ਬਣਿਆ ਅੱਜ ਫੀਲਡ ਦੇ ਵਿੱਚ ਆਪਦੇ ਮਹਿਕਮੇ ਨੂੰ ਲੈ ਕੇ ਮੈਂ ਪਹਿਲੀ ਵਾਰੀ ਦੇਖ ਰਿਹਾ ਆਉਣ ਸਾਰ ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੇ ਆ ਗਿਆ ਤੁਹਾਡੇ ਬਾਕੀ ਮੀਟਿੰਗਾਂ ਸਾਰੀਆਂ ਬਾਅਦ ਚ ਨੇ ਤੁਹਾਡੇ ਜੋ ਵੀ ਮਸਲੇ ਹੈਗੇ ਭਗਵੰਤ ਮਾਨ ਜੀ ਦੇ ਪੰਜਾਬ ਸਰਕਾਰ ਦੇ ਮੇਰੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲੇ ਨੇ ਤੁਸੀਂ ਆਪਦੇ ਜਾਇਜ਼ ਪੋਜ਼ਿਟਿਵ ਪ੍ਰੋਡਕਟਿਵ ਮਸਲੇ ਨੇ ਜਿਹੜੇ ਉਹ ਲੈ ਕੇ ਆਓ ਉਹ ਪਹਿਲ ਦੇ ਆਤੇ ਹੱਲ ਕਰਾ ਕੇ ਉਹ 5 ਲੱਖ ਦੀ ਸਕਾਲਰਸ਼ਿਪ ਵੀ ਸੀ ਨਾਲ ਮੈਡੀਕਲ ਵੀ ਫ੍ਰੀ ਹੁੰਦਾ ਸੀ ਕਿਸੇ ਸਰਕਾਰ ਨੇ ਜਰਨਲਿਸਟਾਂ ਨੂੰ 5 ਲੱਖ ਤੱਕ ਜਿਹੜੀ ਮੈਡੀਕਲ ਸਹੂਲਤ ਦਿੱਤੀ ਸੀ ਕਿ ਉਹ ਰੈਗੂਲਰ ਰਹਿਣਗੀਆਂ ਜਾਂ ਉਹਨੂੰ ਬੰਦ ਕਰਕੇ ਕੋਈ ਹੋਰ ਪਲਾਨ ਦੇਣਗੇ ਕਿਹੜੀ ਜੀ ਜਰਨਲਿਸਟਾਂ ਨੂੰ ਆਯੁਸ਼ਮਾਨ ਭਾਰਤ ਜੀ ਆਯੁਸ਼ਮਾਨ ਭਾਰਤ ਦੀ ਪ੍ਰੋਬਲਮ ਇਹ ਜੀ ਕਿ ਜਰਨਲਿਸਟਾਂ ਦਾ ਨਹੀਂ ਸੀਗਾ ਭਾਈ ਸਾਹਿਬ ਉਹ ਬਾਕੀ ਵੀ ਜਿਹੜੇ ਕਿਉਂਕਿ ਇਹ ਪਿਛਲੀ ਸਰਕਾਰ ਦੇ ਸਮੇਂ ਜਿੰਨਾ ਕੁ ਮੈਨੂੰ ਪਤਾ
मैं गलत भी हो सकता जिन्ना मैनू पता है, वो है कि पिछली सरकार ने जिहड़ा जिथों इंश्योरेंस हुंदी सीगी उन्हां दा जिहड़ा प्रीमियम वगैरह नहीं चुकाया सीगा, जिहदी वजह करके ये स्कीमां जिहड़ियां बंद होईयां पईयां ने। तुसीं कल्ले जर्नलिस्टां दी गल क्यों करदे हो, साडे तां साडी पार्टी दा साडी सरकार दा मॉडल ही फ्री वर्ल्ड क्लास एजुकेशन एंड हेल्थ केयर टू ऑल है। दिल्ली दे विच भी यही मॉडल है, यही पंजाब दे विच भी ते लागू होएगा, और उहदे विच पत्रकार भी डेफिनेटली ऑन अ वेरी वेरी हायर लेटर वो इंक्लूडेड। अरोड़ा साहब, अरोड़ा साहब, कांग्रेस जो है वो कॉलोनी कट के या बिल्डिंग में बिल्डिंग बना के चले जाते हैं, उस तो बाद जिहड़े उत्थे बंदे घर लैंदे ने उन्होंने बुढ़िया दिक्कत का सामना करना पैंदा है। मैं अपनी गल करदा, मैं सनी निकलेर च रह रहा, पिछले 10 साल तो कॉलोनी है जिहड़ी कॉलोनी टीपी स्कीम है, पर असी उत्थे ना ही कॉलेज दे सड़कां बणाईयां ने, ना ही सीमेंट का पट्टा लग गया, डॉक्टर मनीर नूं बिल्कुल हर गल दा पता है। ਹਜੇ ਤੱਕ ਅਸੀਂ ਅਸੀਂ ਸਾਰੀ ਜ਼ਿੰਦਗੀ ਦੇ ਪੁੰਜੀ ਉੱਤੇ ਰਾਤੀ, ਪਰ ਅਸੀਂ ਕਾਲਜ ਨੂੰ ਨਾ ਹੀ ਕਾਰਪੋਰੇਸ਼ਨ ਨੂੰ ਨਾ ਹੀ ਤੁਸੀਂ ਪਰਸਨਲ ਸ਼ਹਿਰ ਦੇ ਕੋਲ ਅਥਾਰਟੀ ਦੇ ਵਿੱਚ मेरा जवाब ले लो, तुहाडा मसला भी हल हो जाऊगा ते कॉमन मसला भी हल हो जाऊगा। आही मुश्किलां, आही दिक्कतां, आही सूरत हालात नूं बदलण दे लई मैं जिथे आया, ते इहदे लई तुहाडा मुश्किलां ने जिहड़ियां ओह भी दसो, तुहाडे जिहड़े कोई ओहदे वास्ते चंगे सुझाव सजेशन ने ओह भी दसो, ऑल सजेशनस आर मोस्ट वेलकम, ते इहनां मसलां नूं बड़ी जल्दी हल करांगे। लंबे समय तो पिछलियां सरकारां दा इंटरस्ट उदों दे लीडरां दा ए रहा है कि एट द कॉस्ट ऑफ हाउसिंग एंड अर्बन डिवेलपमेंट डिपार्टमेंट आपकी डिवेलपमेंट सी जिहड़ियां ओह करदे रहे, जिहदी वजह करके जिहड़ा चाहे सीनियर स्टाफ है चाहे जूनियर स्टाफ है उहदी बड़ी वड्डी पद्धर दे उपर शॉर्टेज रही है। इहदे बारे अज तो चार दिन पहला मान साहब नाल भी मैं जिहड़े सीनियर ऑफिसर कल्ले पीडीए की गल करो पूरे पंजाब दे विच आई एम रनिंग शॉर्ट ऑफ 8 ऑफिसर सीनियर ऑफिसर, उहदे बारे भी उन्होंने रिक्वेस्ट कर दी वो आ जाएंगे डिपार्टमेंट को, और चंगी खासी वड्डे पद्धर दे उपर वर्कफोर्स है जिहड़ी ਉਹ ਜੂਨੀਅਰ ਲੈਵਲ ਤੇ ਵੀ ਉਹ ਅਸੀਂ ਰਿਕੁਇਜ਼ੀਸ਼ਨ ਭੇਜੀ ਹੋਈ ਹੈ ਸਰਕਾਰ ਕੋਲ 2-3 ਮਹੀਨਿਆਂ ਦੇ ਵਿੱਚ ਉਹ ਸਟਾਫ ਸ਼ਾਰਟੇਜ ਵੀ ਸਾਰੀ ਪੂਰੀ ਹੋ ਗਈ, ਕੰਮ ਬੰਦੇ ਦਾ ਕੰਮ ਤਾਂ ਬੰਦੇ ਨੇ ਕਰਨਾ ਜੀ। ਇਹ ਸਾਰੇ ਆਫੀਸਰਸ ਆਈ ਥਿੰਕ ਮੈਕਸਿਮਮ ਬਾਈ ਅਨਦਰ 1.5-2 ਮੰਥਸ ਸਟਾਫ ਸ਼ਾਰਟੇਜ ਪੂਰੀ ਹੋ ਜਾਏਗੀ ਤਾਂ ਕਿ ਲੋਕਾਂ ਨੂੰ ਕਿਹੜਾ ਦਾ ਕੁੰਡਾ ਦੇ ਵਿੱਚ ਜਿਹੜਾ ਦਾ ਕੁੰਡਾ ਦੇ ਵਿੱਚ ਜਿਹੜੇ ਜਿਹੜੇ ਸਾਈਡ ਲੱਗੇ ਜਾਂ ਨਕਸ਼ਾ ਫਾਸਟ ਕਰਦੇ ਜੂਨੀਅਰ ਕੋਲ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਨੇ ਕਿ ਲੋਕਾਂ ਨੂੰ 100% ਟ੍ਰਾਂਸਪੇਰੈਂਟ ਅਕਾਊਂਟੇਬਲ ਤੇ ਓਨੈਸਟ ਤਰੀਕੇ ਦੇ ਨਾਲ ਸਰਵਿਸਿਜ਼ ਦੇ ਜਿਹੜੀ ਉਹ ਸਰਕਾਰ ਵੱਲੋਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਉਸੇ ਲੀਹ ਦੇ ਉੱਪਰ ਚੱਲਦੇ ਹੋਏ ਆਉਣ ਵਾਲੇ 15 ਦਿਨਾਂ ਦੇ ਵਿੱਚ ਤੁਸੀਂ ਸੀ ਚੇਂਜ ਹੈ ਜਿਹੜੀ ਕਿਸ ਤਰੀਕੇ ਨਾਲ ਡਿਪਾਰਟਮੈਂਟ ਦੀ ਫੰਕਸ਼ਨਿੰਗ ਹੁੰਦੀ ਹੈ ਕੰਮ ਹੁੰਦਾ ਉਹ ਸੀ ਚੇਂਜ ਹੈ ਜਿਹੜੀ ਵੱਡੇ ਪੱਧਰ ਦੇ ਉੱਪਰ ਉਹ ਤੁਹਾਨੂੰ ਦੇਖਣ ਨੂੰ ਮਿਲੂਗੀ। ਜਿਹੜੀ ਵਿਮਸ ਐਂਡ ਫੈਂਸੀਜ਼ ਚੱਲਦੀਆਂ ਨੇ ਨਾ ਜੀ ਅਫਸਰਾਂ ਦੀਆਂ ਜਾਂ ਮੁਲਾਜ਼ਮਾਂ ਦੀਆਂ ਕਿ ਆ ਮਰਜ਼ੀ ਦਾ ਕੰਮ ਕਰ ਦਿਓ ਮਰਜ਼ੀ ਦਾ ਕੰਮ ਨਾ ਕਰੋ, ਉਹ ਕੰਮ ਬੰਦ ਹੋ ਜਾਊਗਾ, ਸਿਸਟਮ ਨੇ ਕੰਮ ਕਰਨਾ, ਕਿਸੇ ਦੀਆਂ ਮਰਜ਼ੀਆਂ ਨੇ ਕੰਮ ਨਹੀਂ ਕਰਨਾ। ਤੁਸੀਂ ਦੇਖਦੇ ਚਲੋ ਜੀ ਉਹ ਜੋੜਾ ਸਾਹਿਬ ਦੇ ਉੱਪਰ ਕਰ ਰਿਹਾ ਸਾਹਿਬ ਕੋਈ ਵੱਡੇ ਪੱਧਰ ਦੀ ਤੁਸੀਂ ਉਹਦੇ ਚ ਜਿਹੜਾ ਰਿਨਿਊਏਬਲ એનર્ਜੀ ਦੇ ਵਿੱਚ ਜਿਹੜਾ ਸਕੋਪ ਹੈ ਉਹ ਚਾਹੇ ਬਾਇਓਮਾਸ ਦੇ ਵਿੱਚ ਹੈ ਪਰਾਲੀ ਤੋਂ ਬਿਜਲੀ ਬਣਾਉਣ ਦਾ ਤੇ ਚਾਹੇ ਸੋਲਰ ਤੋਂ ਹੈ, ਦੋ ਪਾਵਰਾਂ ਹੋਰ ਵੀ ਹੁੰਦੀਆਂ ਨੇ ਵਿੰਡ ਪਾਵਰ ਉਹਦਾ ਪੰਜਾਬ ਦੇ ਵਿੱਚ ਕਿਉਂਕਿ ਹਾਲਾਤ ਇਹ ਜਿਹੜੇ ਉਹ ਸਟੱਡੀ ਕਰ ਰਹੇ ਪਰ ਇੰਨਾ ਸਕੋਪ ਨਹੀਂ ਹੈ। ਅਰੋੜਾ ਸਾਹਿਬ ਪੰਜਾਬ ਦੇ
ਕੰਪਲੀਟ ਤਾਂ ਕਰਨਾ ਹੁੰਦਾ ਜੀ। ਇਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਅਸੀਂ ਟਾਰਗੇਟਸ ਨੇ ਜਿਹੜੇ ਉਹ ਫਿਕਸ ਕਰ ਚੁੱਕੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਇਨੀਸ਼ੀਏਟਿਵ ਨੇ ਜਿਹੜੇ ਉਹ ਤੁਹਾਨੂੰ ਇਸ ਦੇ ਵਿੱਚ ਦੇਖਣ ਨੂੰ ਮਿਲੇ ਕਿਉਂਕਿ ਪਾਵਰ ਸੈਕਟਰ ਦੇ ਵਿੱਚ ਬਹੁਤ ਵੱਡੇ ਰਿਫੋਰਮਸ ਦੀ ਲੋੜ ਹੈ। ਜਿਹੜੀਆਂ ਕਨਵੈਨਸ਼ਨਲ ਐਨਰਜੀ ਹੈ ਜਿਹੜੀ ਉਹ ਚਾਹੇ ਤੁਹਾਡੀ ਕੋਲੇ ਤੋਂ ਹੈ ਉਹ ਵੀ ਸਟਾਕਸ ਡਿਪਲੀਟ ਹੋ ਰਹੇ ਨੇ, ਉਹਦੇ ਨਾਲ ਜਿਹੜੀ ਏਅਰ ਪੋਲਿਊਸ਼ਨ ਹੈ ਉਹ ਹੋ ਰਹੀ ਹੈ। ਰਿਨਿਊਬਲ ਐਨਰਜੀ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ UN ਦੇ ਵਿੱਚ ਕਮਿਟਮੈਂਟਸ ਕੀਤੀਆਂ ਹੋਈਆਂ ਨੇ ਤੇ ਅਸੀਂ ਉਹਨਾਂ ਕਮਿਟਮੈਂਟਸ ਨੂੰ ਪੂਰਾ ਕਰਕੇ ਪੰਜਾਬ ਨੂੰ ਰਿਨਿਊਬਲ ਐਨਰਜੀ ਪਹਿਲੇ ਨੰਬਰ ਤੇ ਆਉਣ ਵਾਲੇ ਸਮੇਂ ਚ ਲੈ ਕੇ ਜਾਵਾਂਗੇ। ਵੱਡਾ ਸਕੋਪ ਹੈ ਤੇ ਤੁਸੀਂ ਬਿਜਲੀ ਨਾਲ ਵੀ ਆਪਾਂ ਜੋੜਿਆ, ਆਪਾਂ ਮਤਲਬ ਜਿਹੜਾ ਦਿੰਦੇ ਆ ਆਪਣੇ ਉਸ ਘਰਾਂ ਚ ਲਾ ਰਹੇ ਹਾਂ ਆਪਾਂ, ਪਰ ਉਹ ਪ੍ਰੋਜੈਕਟ ਜਿਹੜੇ ਨੇ ਸਬਸਿਡੀ ਘੱਟ ਹੋਣ ਕਰਕੇ ਬੰਦਿਆਂ ਦਾ ਜਿਹੜਾ ਇੰਟਰਸਟ ਘੱਟ ਗਿਆ ਜਾਂ ਤੁਹਾਡਾ ਜਿਹੜਾ ਡਿਪਾਰਟਮੈਂਟ ਹੈ ਉਹ ਅੱਗੇ ਮਤਲਬ ਉਹਨਾਂ ਅਲਾਓ ਨਹੀਂ ਕਰਦਾ? ਇਹੀ ਨਹੀਂ, ਉਹ ਡਿਪਾਰਟਮੈਂਟ ਅਲਾਓ ਨਾ ਕਰਨ ਦਾ ਸਵਾਲ ਨਹੀਂ ਹੈ ਜੀ, ਇਹ ਗਵਰਨਮੈਂਟ ਵੱਲੋਂ ਸੈਂਟਰ ਤੇ ਸਟੇਟ ਗਵਰਨਮੈਂਟ ਵੱਲੋਂ ਪਹਿਲਾਂ ਸਬਸਿਡੀ ਆਉਂਦੀ ਸੀ, ਉਹ ਪਿੱਛੇ ਜਿਹਨਾਂ ਨੇ ਬੰਦ ਕਰਤੀ ਸੀਗੀ, ਉਹ ਇੱਕ ਇਸ਼ੂ ਹੈਗਾ ਮੇਰੇ ਧਿਆਨ ਦੇ ਵਿੱਚ ਹੈ, ਉਹਦੇ ਉੱਪਰ ਵੀ ਲੱਗੇ ਹੋਇਆ। ਇਹਨੂੰ ਤਾਂ ਵੱਡੇ ਪੱਧਰ ਦੇ ਉੱਪਰ ਅਸੀਂ ਪ੍ਰਮੋਟ ਕਰਾਂਗੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ। ਇਹ ਜਿਹੜਾ ਰਜਿਸਟਰੀ ਦਾ ਕੰਮ ਹੈ ਦੇਖੋ ਇਹਦੇ ਚ ਇਸ ਤਰ੍ਹਾਂ ਹੈ ਕਿ ਇਹ ਲੰਮੇ ਸਮੇਂ ਤੋਂ ਇਹ ਮਸਲਾ ਉਲਝਿਆ ਹੋਇਆ ਸੀਗਾ ਕਿਉਂਕਿ ਅਨਆਥੋਰਾਈਜ਼ਡ ਕਾਲੋਨੀਜ਼ ਦੀ ਮਸ਼ਰੂਮਿੰਗ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਹੋਈ, ਲੀਡਰਾਂ ਦੀਆਂ ਸਰਕਾਰਾਂ ਦੀਆਂ ਪੁਸ਼ਤ ਪਨਾਈਆਂ ਕਰਕੇ ਹੋਈ, ਜਿਹਦੀ ਵਜ੍ਹਾ ਕਰਕੇ ਲੋਕਾਂ ਨੂੰ ਵੀ ਦਿੱਕਤ ਆਈਆਂ। ਅੱਜ ਪੂਰੇ ਪੰਜਾਬ ਦੇ ਵਿੱਚ 14,000 ਅਨਆਥੋਰਾਈਜ਼ ਕਾਲੋਨੀਜ਼ ਨੇ ਜਿਹੜੀਆਂ ਉਹ ਮਸ਼ਰੂਮਿੰਗ ਹੋ ਚੁੱਕੀ, ਉਹਨਾਂ ਦੀ ਉਹ ਬਣ ਚੁੱਕੀਆਂ, ਜੇ ਸਪੋਜ਼ ਉੱਥੇ ਕਿਤੇ ਕੋਈ ਟ੍ਰੈਜਡੀ ਹੋ ਜਾਵੇ, ਫਾਇਰ ਕੈਜੁਅਲਿਟੀ ਹੋ ਜਾਵੇ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਜਾਏਗੀ। ਉਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਇੱਕ ਵਾਰੀ ਫੁੱਲ ਸਟਾਪ ਲਾਉਣ ਦੇ ਲਈ ਤੇ ਪਿਛਲੇ ਮਸਲੇ ਨੂੰ ਇੱਕ ਵਾਰੀ ਹੱਲ ਕਰਨ ਦੇ ਲਈ ਤੇ ਉਸ ਤੋਂ ਅੱਗੇ ਨੂੰ ਸਾਰੀ ਡਿਵੈਲਪਮੈਂਟ ਜਿਹੜੀ ਉਹ ਪਲੈਨਡ ਹੋਵੇ, ਅਨਪਲੈਨਡ ਨਾ ਹੋਵੇ, ਅਨਆਥੋਰਾਈਜ਼ ਕਾਲੋਨੀਜ਼ ਨਾ ਹੋਣ ਅੱਗੇ ਵਾਸਤੇ, ਇਹਦੇ ਵਾਸਤੇ ਉਹ ਰੋਕ ਹੈ ਜਿਹੜੀ ਲੱਗੀ ਹੋਈ ਹੈ। ਡਿਸਕਸ਼ਨਸ ਹਾਇਐਸਟ ਲੈਵਲ ਤੇ ਚੱਲ ਰਹੀਆਂ ਨੇ, ਮੈਕਸਿਮਮ 10 ਤੋਂ 15 ਦਿਨਾਂ ਦੇ ਵਿੱਚ ਉਹ ਮਸਲੇ ਵੀ ਸਾਰਟ ਆਊਟ।